पता नहीं माचिस की दे ऐसा मजी को की दे गई है कि चूल्हे ते माचिस रखा पता नहीं कहाँ चाल ही जाते हैं या बंदे चाह के लै जाते हैं गाड़े तो सिगरेट पीवन वाला भी कोई नहीं कंडे हैं बहुत कंडे हैं। हाँ जी की हो रहा है? मैं भला चाह दा गुट बनाऊंगा मु चौ एमे धरे हुई उते ना आग बाली हुई भला माचिस को नहीं लगती पई वैसे आले देज की सिर्फ रखी ते लकड़ी पाई दुई नवाब जादी की दे गई ओ भला इदे गई है सेली आल किदे गश्त मटर ते गई हो सी मेरा बिराई हो जी गाल ना की तू बहन है ते ओ भी बहन है तू वेखे ना घर पूरा संभाली बैठी है सारा दे होंदे जेड़े काम है ना एक दिन जे पे ऐसा अंजाम पुट्ठा ही होना भाला किसे टाइम आराम नाल भी गाल कर ली करो ते ना अपना मूड खराब किता करो सेली आली गई है ना वो केड़ा किसे गलत काम पीछे गई है आई ते बुए ते बैठी होवे ना किरदार इंसान दा कुछ भी होवे तो बंदा चंगा लगदा है हुण ए दस तू उस तू निक्की नो भाला इदू वेखो मेनू कंडा लग गया मैं लाया ना उसका शायद पट्टी अच्छा कोई नहीं लोड़ो बाओ तू पट्टी चंगी इतना रही है इतना जख्म तू राण दे चाह दी बेड़ी बोर्ड कोई नहीं पीवान दी लोड़ बाला तू चाह सुबह दी कोई नहीं पीती काई नहीं पीवान दी लोड़ उदू वे ककंडा लग गया ये डा अच्छा खैर है कुछ नहीं होंदा बिरावा पीछे बहना पता नहीं की कुछ कर जान दिया नो मैं को सिलेंडर दा करें ना बहन मेरी ओके होंदी का ले ये नहीं हाले ओण पकावा भाली हाय मेरे डे सेव नु दा तेरे तमीज काई नहीं दुपट्टा नु सिर ते ला सकदी को जान इक्की बहन कोल सेख ला को शऊर इंदे कोल हासिल कर लेवे आ और तकदू तो हासिल करना कोई नहीं इयो बेहयाई हासिल करके आवणी भाई जान की हो गया हो जे रिवाज है ना दुपट्टिया दा कोई नहीं रह गया फैशनेबल लड़कियां हो गई बाली अगर ए मेरी बहन तो गां दी गां ही है मैं ए गां हो गई है बाली अगर वाला आंदा पे ते उतला काड़ ला खसेड ते मेरे वाल खराब होने मैं हो आ गोत करा के तारा आए वाड गवाड मिलोक ना सुने ड्रामा साडा ते सयाणी बन जावे आए अपने कदम जेड़े ना को सही कर ला की है मेरे कदमा नु चल जा आगे काम कर भाई जान तू तो हाई वेले जे ना लगदा है ना हाई वेले ते बुच्छी वट्टी आंदी कदी आराम नाल गल खावे लई कर हर वेले तेरे लक्षण में वेंदा रहना जेड़े बच्चा साडा वड्डा भी आ आराम नाल बड्डा भी आ ते सेव ते बाल मैं वड्डे ब्याह नु ते मोड़ भी तेरा फर्ज बनदा है बट्टे करकार पायो इने आ पहली चोंड ती केर सुनिंदा पिया कोई मठा ही बोल लई कर तेरी ता जुबान बहुत ढेर ही वद्दी होई है आ कोई ब्याह दी भी जुबान डाकला बंदा सेली आल वाग गया अंधा शुरू हो गया मैं बूथा कोट छंडे अच्छा ते पूछी आई है ना वाले की हो गया ओ साडा वड्डा बिरा है सानू असल ना तेरे पीछे सारा काम खराब होया है यही तो हाय वेले सेर ते दुपट्टा ला के रख दिए मेमो मर गया खबरदार इंदे बारे गल की कर दस्ती होंदी आन ए गलत करंदी है जेड़ा सिर ते दुपट्टा लेंदी है तू ता जे सली बाहर जांदी है तो सिर तू लाए होंदा लोग सानू गल्ला करंदे के वसीम दी बहन ते आ मन शेर दी बहन ते की करंदियां भाई बस करो ए कोई नहीं आंदा बे नादिया भी तोडी बहन है घरू बाहर ही कदी नहीं निकली जे ओनु बाहर अंदर जावन दी शौर है ओनु वांदी रपर नहीं ते मैं सिरे ही मारने लगना पता नहीं गल बात का तू तो हन ठड हो गयो है जेड़ी आ बहन है ओनु कोई तू च समझाए कर असि तो ओनु समझाइंदे आ ए गल बात उदो होनी है जदो उसको चांद चार छड्या ओनु किस नाल वेख्या इने यार एवे क्यों अल्लाह देखना तो ता सा मुलो कांदा अल्लाह गल बात कोई भी कोई मुलो मुलो ता ये बनावणा अल्लाह भला चुप करो चल अल्लाह दा नाइने मैं तुसी बो मैं थोनु चा बना घर जेड़ा होंदा ना पहले अपना बंदा संभाल के रखे जे सेल कोई चांद चार जावे ना ओ सेल कोई नहीं ढक्कन दे या जे सेल किसे नाल वेखना ओ सेल नहीं लैंदा ऐ खप्पण ना जनाब तां बदनामी कोनी हुंदी पई ਤੁਸੀਂ ਠੀਕ ਹੋ ਇੱਥੇ ਇਹਨੂੰ ਸਮਝਾ ਚਾਹ ਬਾਹਰ ਨਿਕਲਣਾ ਹੁੰਦਾ ਇਸ ਨਾ ਕਦੀ ਇਹ ਸਹੇਲੀ ਆ ਜਾਂਦੀ ਪਈ ਕਦੀ ਕਿਤੇ ਹੀ ਜਾਂਦੀ ਪਈ ਸਿਰ ਤੇ ਉਤਲਾ ਤਾਂ ਲਾ ਲਿਆ ਕਰੇ ਯਾਰ ਤੁਸੀਂ ਉਹਦੇ ਉਤਲਾ ਇਸ ਲਾਇ ਹੋ ਜਾਂਦਾ ਤੇ ਬਣੀ ਹੋਈ ਹੁੰਦੀ ਹੈ ਸਿਰ ਸੱਟ ਆ ਵੀ ਤਾਂ ਵਧੀਏ ਇਹ ਘਰ ਚ ਕਾਈ ਨਹੀਂ ਹੁੰਦੀ ਉਹ ਵੱਖਰੀ ਨਵਾਬਜ਼ਾਦੀ ਆ ਗਈ ਹੈ ਹਲਾ ਬਸ ਕਰੋ ਨਾ ਖੱਪੋ ਭਾਈ ਬਾਣ ਦੇ ਤੂੰ ਚਾਹ ਨਾ ਫਲਾ ਕੰਡਾ ਲੱਗ ਗਈ ਏਡਾ ਵੱਡਾ ਬਾਲਾ ਮੈਂ ਬਣਾ ਦਿੰਦੀ ਆ ਕੁਝ ਨਹੀਂ ਮੇਰੇ ਹੱਥ ਲਾਏ ਵੀ ਜਾਵੇ ਨਾਲ ਤੇ ਮੈਂ ਵਿਰਾਵਾਂ ਦੀ ਤਾਂ ਕਰਨੀ ਹੈ ਨਾ
ਓ ਮੈਂ ਤਾਂ ਯਾਰ ਅੰਦਰ ਜਾ ਕੇ ਜਾਟੀ ਨੇ ਸੌ ਜਿਸਲੇ ਘਰ ਆਉਂਦਾ ਨਾ ਇਹੋ ਕੜਕਾਰ ਹੀ ਹੁੰਦਾ ਕੜਕਾਰ ਅੰਦਰ ਉਹ ਬੈਠੀ ਹੈ ਤੂੰ ਮੋੜ ਜਾ ਕੇ ਉਹਨੇ ਨਾਲ ਮੈਂ ਦੂਏ ਕਮਰੇ ਚ ਜਾ ਕੇ ਸਾਂ ਪੰਨਾ ਬਾਲਾ ਸਨੇਨ ਮਾਚਸ ਤਾਂ ਲਿਆ ਦੇ ਮੁੱਕੀ ਪਈ ਹੈ ਲਿਆ ਦੇ ਜਲਦੀ ਆਵੇ ਆ ਚਾਹ ਬਣਾਉਣੀ ਹੈ ਲੇ ਦਿਹਾੜੀ ਮੇਰੀ ਭੈਣ ਦੀ ਗੱਲ ਦੀ ਵਜ੍ਹਾ ਤੂੰ ਮੇਰੇ ਬਿਰਾਵਾਂ ਦਾ ਵੀ ਮੂਡ ਖਰਾਬ ਨਿੱਕੀ ਗੱਲ ਤੂੰ ਨਿੱਕੀ ਨਿੱਕੀ ਗੱਲ ਤੂੰ ਨਾ ਪੈਣ ਜੁਦਾਈਆਂ ਢੋਲਾਵੇ ਨਹੀਂ ਉਹ ਚੰਗੀਆਂ ਲੜਾਈਆਂ ਹੈ ਢੋਲਾਵੇ ਨਹੀਂ ਉਹ ਚੰਗੀਆਂ ਲੜਾਈਆਂ ਤੂੰ ਵਧਾ ਰੋਸੇ ਮਾਇਆ ਕੰਧਾਂ ਗੱਲ ਲਾ ਕੇ ਬੇਲੀ ਬਚਪਨ ਦੇ ਸਜੁਣ ਖੜਾ ਕੇ ਤੂੰ ਵਧਾ ਰੋਸੇ ਮਾਇਆ ਕੰਧਾਂ ਗੱਲ ਲਾ ਕੇ ਬੇਲੀ ਬਚਪਨ ਦੇ ਸਜੁਣ ਖੜਾ ਕੇ ਕੀਤੀਆਂ ਨਾ ਕਰ ਢੋਲਾ ਕੀਤੀਆਂ ਨਾ ਕਰ ਢੋਲਾ ਬੇਪਰਵਾਈਆਂ ਢੋਲਾਵੇ ਨਹੀਂ ਉਹ ਚੰਗੀਆਂ ਲੜਾਈਆਂ ਹਾਏ ਅਸਲਾਮ ਅਲੈਕਮ ਡਾਕਟਰ ਸਾਹਿਬ ਵਾਲੇਕੁਮ ਸਲਾਮ ਜੀ ਕੀ ਹਾਲ ਹੈ ਮਾਂ ਪਿਓ ਗਲੇ ਸ਼ਹਿਰ ਡਾਕਟਰ ਬਣਨ ਤੇ ਕੰਮ ਸਾਰੇ ਤੂੰ ਉਦੋਂ ਸਿੱਖ ਕੇ ਆ ਗਿਆ ਹੁਣ ਮੈਂ ਆਂਦਾ ਨਹੀਂ ਸਮਝ ਤਾਂ ਗਿਆ ਹੀ ਆ ਗਾਣੇ ਗਾਉਣੇ ਤੇ ਅਈਓ ਤਾਂ ਯਾਸੀਨ ਬਾਈ ਤੁਹਾਡੀ ਪੇੜੂ ਵਾਲੀ ਸੋਚ ਓਏ ਡਾਕਟਰ ਦੀ ਡਿਗਰੀ ਅਗਰ ਤੁਸੀਂ ਮੇਰੇ ਕੋਲ ਵੇਖਣੀ ਹੈ ਤੇ ਮੈਂ ਤੁਹਾਨੂੰ ਹੁਣੇ ਲਿਆ ਕੇ ਦੇਣਾ ਓਏ ਮੇਰਾ ਸ਼ੌਕ ਹੈ ਇਹ ਸ਼ੌਕ ਹੈ ਤੇ ਪਿੰਡ ਤੇ ਸ਼ੌਕ ਥੋੜ੍ਹਾ ਮੱਠਾ ਰੱਖ ਤੂੰ ਮੇਰੇ ਕੋਲ ਆਉਂਦਾ ਮਿਲਣ ਤੇ ਜਿਹੜੇ ਮੇਰੇ ਗਵਾਡੀ ਹਨ ਨਾ ਆਮਦ ਸ਼ੇਰ ਤੇ ਵਸੀਮ ਉਹ ਬੰਦੇ ਨੇ ਬੋਂਡਾ ਰੜੇ ਜੇ ਤੇ ਉਹਨਾਂ ਦੀ ਐਨ ਘਰ ਛੋਰੀ ਤੇ ਬੰਦੇ ਨੇ ਕੀ ਬੰਦੇ ਖਾਂਦੇ ਰਹਿੰਦੇ ਨੇ ਯਾਰ ਯਾਰ ਕਿਸੇ ਆਖਿਰ ਉਹਨਾਂ ਦੀਆਂ ਭੈਣਾਂ ਦੀਆਂ ਘਰ ਬੈਠੀਆਂ ਹੁੰਦੀਆਂ ਤੇ ਐਡੀ ਉੱਚੀ ਉੱਚੀ ਆਵਾਜ਼ ਜਾਣਾ ਤੇ ਉਹਨਾਂ ਕੱਲ ਨੂੰ ਮੈਨੂੰ ਉਲਾ ਮਾ ਕੇ ਦੇਵਣਾ ਤੇ ਤੈਨੂੰ ਮਿਲਣ ਇੱਥੇ ਆਉਂਦਾ ਛੱਡ ਦਿਓ ਯਾਸੀਨ ਭਾਈ ਜੇ ਘਰ ਗਾਣਾ ਤੇ ਉਹ ਘਰ ਨਹੀਂ ਗਾਵਣ ਦਿੰਦੇ ਤੇ ਇੱਥੇ ਬਾਹਰ ਗਾਉਂਦਾ ਪਿਆ ਤੇ ਬਾਹਰ ਹੀ ਤੇ ਮੈਨੂੰ ਰੋਕਣ ਆ ਗਿਆ ਉਹਨਾਂ ਦਾ ਘਰ ਤਾਂ ਬਹੁਤ ਦੂਰ ਹੈ ਆਏ ਮੇਰੇ ਗਵਾਡ ਉਹਨਾਂ ਦਾ ਘਰ ਹੈ ਪਰਲੀ ਬਾਖ ਉਹਨਾਂ ਦੀ ਇਹਨਾਂ ਕੋ ਬਹੁਤ ਦੂਰ ਹੈ ਤੇਰੀ ਆਵਾਜ਼ ਉਹਨਾਂ ਦੇ ਘਰ ਤੋਂ ਗਾਂ 2 ਮੀਲ ਦੂਰ ਜਾਂਦੀ ਪਈ ਪਿਆ ਘਰ ਤਾਂ ਦੂਰ ਹੈ ਓਏ ਹੋਏ ਯਾਸੀਨ ਬੜਾ ਤੂੰ ਤਾਂ ਇਹ ਆਂਦਾ ਪਿਆ ਵੀ ਘਰ ਬਹੁ ਨੇੜੇ ਜਿਵੇਂ ਤੂੰ ਐਂ ਕਰਨਾ ਤੂੰ ਉਹਨਾਂ ਦੇ ਘਰ ਦੀ ਛੱਤ ਨੂੰ ਹੱਥ ਲੱਗ ਜਾਵਣਾ ਗਵਾਡ ਮੱਥਾ ਹੈ ਤੇ ਦੀਆਂ ਵਾਲਾ ਘਰ ਹੈ ਤੇ ਬੰਦਾ ਚੰਗਾ ਨਹੀਂ ਲੱਗਦਾ ਕੱਲ ਨੂੰ ਮੈਨੂੰ ਉਲਾਮਾ ਦੇਸਨ ਅੱਛਾ ਗੱਲ ਸੁਣ ਲੈ ਅੱਜ ਤੱਕ ਤੂੰ ਉਲਾਮਾ ਦਿਵਾਇਆ ਮੈਂ ਇਸੇ ਤੋਂ ਤਾਂ ਪਹਿਲੇ ਤਿੰਨ ਦਸਤਾ ਪੈ ਅਗਾਮੀ ਨਾ ਆਵੇ ਚਲੋ ਠੀਕ ਹੈ ਗਾਵਣਾ ਮੈਂ ਆਈ ਲੇਕਿਨ ਇਹ ਹੈ ਕਿ ਇੱਥੇ ਗਾਉਂਦਾ ਪਿਆ ਮੁੰਨਾ ਥੋੜ੍ਹਾ ਜਿਹਾ ਇੱਥੇ ਹੋ ਕੇ ਗਾ ਲੈ ਨੀਵਾਂ ਹੋ ਕੇ ਗਾ ਡਿਗਰੀ ਲੈਣ ਵਾਸਤੇ ਸ਼ਹਿਰ ਗਿਆ ਹੈ ਨਾ ਡਿਗਰੀ ਆਉਂਦੀ ਕੋਲ ਗਾਉਣ ਵਾਸਤੇ ਵੀ ਸ਼ਹਿਰ ਵਗ ਜਾ ਨਾ ਮੈਨੂੰ ਟੈਨਸ਼ਨ ਨਾ ਉਹਨਾਂ ਨੂੰ ਟੈਨਸ਼ਨ ਨਾ ਤੇਰੇ ਮਾਂ ਪਿਓ ਟੈਨਸ਼ਨ ਉਹ ਸ਼ਹਿਰ ਵਾਲੇ ਨਹੀਂ ਯਾਸੀਨ ਵੀਰਾ ਮੈਨੂੰ ਤੇ ਗਾਵਣ ਦਿੰਦੇ ਉਹ ਨਾ ਤੂੰ ਮੈਨੂੰ ਕੱਢਿਆ ਉਹਨਾਂ ਖੁਦਾ ਹੀ ਕਲੀਨਿਕ ਬਣਾ ਲੈ ਤੇ ਇੱਥੇ ਹੁਣ ਘਰ ਆ ਤੇ ਘਰ ਤੇ ਉਹਨਾਂ ਤੈਨੂੰ ਕਲੀਨਿਕ ਆ ਕੇ ਜਾ ਕੇ ਬਣਾ ਉਹਨਾਂ ਆਖੇ ਉੱਥੇ ਜਾ ਕੇ ਮੈਨੂੰ ਸੈਂਟਰ ਖੋਲ ਲੈ ਪਿੰਡ ਵਿੱਚ ਅੱਛਾ ਚਲ ਠੀਕ ਮੈਂ ਜਾਂਦਾ ਮੈਂ ਤੇਰੀ ਮਿਹਰਬਾਨੀ ਥੋੜਾ ਹੱਥ ਹੌਲਾ ਰੱਖਿਆ ਕਰ ਗਵਾਡ ਮੱਥੇ ਤੇ ਖਰਾਬੀ ਨਾ ਪਾ ਤੇ ਐ ਵੀ ਤੁਹਾਨੂੰ ਜਾਂਦੀ ਵਾਰੀ ਮੈਂ ਆਖਣਾ ਕਿ ਗਵਣਾ ਮੈਂ ਲੇਕਿਨ ਹੁਣ ਮੈਂ ਥੋੜਾ ਜਗ੍ਹਾ ਚੇਂਜ ਕਰ ਲੈਣਾ ਜਗ੍ਹਾ ਚੇਂਜ ਕਰ ਲੈ ਠੀਕ ਬਿਲਕੁਲ ਅੱਗੇ ਇੱਥੇ ਕੋਲ ਗਾਂਦਾ ਪਿਆ ਹੁਣ ਮੈਂ ਇੱਥੇ ਕੋਲ ਕੇ ਨਿੱਕੀ ਨਿੱਕੀ ਗੱਲ ਤੂੰ ਹੋ ਗਈ ਜਗ੍ਹਾ ਚੇਂਜ ਹੁਣ ਮੈਂ ਘਰ ਜਾਣਾ ਇਹ ਆ ਕੇ ਕਰਦੀ ਬਾਗ ਵਿੱਚ ਤੇ ਮੋਬਾਈਲ ਮੋਬਾਈਲ ਕਿਦੋਂ ਲਿਆ ਇਹਦੇ ਨੇ ਮੋਬਾਈਲ ਆ ਕੇ ਬਾਈ ਕਿਦੋਂ ਲਿਆ ਮੋਬਾਈਲ ਗਵਾਡੇ ਮੇਰੀ ਸਹੇਲੀ ਦਾ ਹੈ ਗਵਾਡੇ ਤੇਰੀ ਦਾ ਟਿਕਟੌਕ ਬਣਾਈਂਦੀ ਪਈ ਆ ਟਿਕਟੌਕ ਬਣਾਈਂਦੀ ਹੈ ਨੈਟ ਤੇ ਵੀਡੀਓ ਦੇਣੀ ਨਹੀਂ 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 ਤੇਰੀ ਇਤਨੀ ਪਾਵਰ ਕਿ ਸਾਡੀ ਬੈਣ ਹੋ ਕੇ ਤੇ ਤੂੰ ਟਿਕਟੌਕ ਬਣਾਵੇਂ ਤੇ ਨੈਟ ਤੇ ਵੀਡੀਓ ਦੇਵੇਂ ਆਵੇਂ ਨਾ ਘਰ ਤੇਰੇ ਨਾਲ ਅੱਜ ਮੈਂ ਘਰ ਮੁਕਦਾ ਬਾਈ ਆ ਮਨ ਸ਼ੇਰ ਉਹਦਾ ਨਾਮ ਦੱਸਿਆ ਵੇਖ ਅੱਛਾ ਆ ਮਨ ਸ਼ੇਰ ਨੂੰ ਮੈਂ ਆਪਣੀ ਇੱਜ਼ਤ ਦਾ ਜਨਾਜ਼ਾ ਕਰ ਲੈ ਐਂ ਘਰ ਚੱਲ ਤੇਰੇ ਨਾਲ ਮੈਂ ਚੱਲ ਅੱਗੇ ਅੱਗੇ ਲੱਗ ਸਨੇਨ ਯਾਰ ਮੇਰਾ ਪ੍ਰੋਗਰਾਮ ਇਹ ਹੈ ਤੇ ਰੋਜ਼ ਦੀ ਕੋੜ ਕੋੜ ਨਾਲੋਂ ਨਾ ਵੀ ਤੁਹਾਡੇ ਦੋਵਾਂ ਬਿਰਾਵਾਂ ਚੋਂ ਇੱਕ ਦੀ ਮੈਂ ਸ਼ਾਦੀ ਕਰ ਛੱਡਾਂ ਤੇ ਨਾਲ ਮੁਕੱਦਸ ਦਾ ਹੀ ਉਦਈ ਕਰ ਛੱਡਾਂ ਜਿਹਦੇ ਤੁਹਾਡੀ ਕਰਾਂ ਸ਼ਾਦੀ ਮੇਰਾ ਬਿਰਾ ਮੇਰੇ ਤਾਂ ਅਜੇ ਨਾ ਸੋਚੀ ਮੈਂ ਤਾਂ ਸਭ ਤੋਂ ਨਿੱਕਾ ਉਹ ਵਸੀਮ ਦੀ ਵੀ ਕਰਨੀ ਨੇ ਜੇ ਤੁਸੀਂ ਆਹ ਵੱਡੇ ਹੋ ਤੁਸੀਂ ਆਪਣੇ ਬਾਰੇ ਸੋਚੋ ਯਾਰ ਐਵੇਂ ਕੱਲ੍ਹ ਨੂੰ ਨਾ ਕੋਈ ਕਾਰਨਾਮਾ ਬਣਿਆ ਖਲੋਤਾ ਸੀ ਮੇਰੀ ਸਲਾਹ ਹੈ ਵੀ ਕੋਈ ਵਸੀਮ ਦਾ ਹੀ ਚਲੋ ਮੁੜ ਕਰ ਲੈਂਦਾ ਅਤੇ ਨਾਲ ਮੁਕੱਦਸ ਦਾ ਵੀ ਉਸੇ ਡੇਟ 'ਤੇ ਰੱਖ ਚੜ੍ਹਨਾ ਇਹਨੂੰ ਢੰਗ ਲਾਉਣਾ ਅਤੇ ਨਾਦੀਆ ਬਹਿਣ ਦਾ ਐਡਾ ਕੋਈ ਮਸਲਾ ਕੋਈ ਨਹੀਂ ਉਹ ਭਾਵੇਂ ਸਾਲ ਦੋ ਸਾਲ ਤੇਰਾ ਨਾ ਅੱਜ ਮੈਂ ਛੇਰ ਮਾਰ ਛੋੜਨਾ ਕੀ ਨਹੀਂ ਬਣਿਆ ਇਹ ਪੁੱਛ ਤੂੰ
ਸਾਡੀ ਇੱਜ਼ਤ ਦਾ ਜਨਾਜ਼ਾ ਕੱਢੀ ਖਲਿਆ ਹੋਇਆ ਕੀ ਇਹ ਜਿਹੜੀ ਇੱਥੇ ਆ ਜਾਂਦੀ ਹੈ ਨਾ ਤੇ ਉੱਥੇ ਮਾ ਕੇ ਜਨਾਜ਼ਾ ਨਿਕਲ ਗਿਆ ਅੱਗੂ ਬਕਵਾਸ ਕਰਦੀ ਹੈ ਕੰਮ ਹੋ ਗਿਆ ਕੋਈ ਚੁੱਪ ਕਰ ਗੱਲ ਸੁਣ ਇੱਕ ਮਿੰਟ ਸਬਰ ਤੇ ਕਰ ਉੱਥੇ ਮਾ ਕੇ ਗਈ ਹੈ ਤੂੰ ਤੇ ਟਿਕਟੌਕ ਬਣਾਉਂਦੀ ਪਈ ਨੈਟ ਤੇ ਵੀਡੀਓ ਆਪਣੀ ਦੇ ਹੋਏ ਟਿਕਟੌਕ ਮੈਂ ਸੁਣ ਲਿਆ ਮੋਬਾਈਲ ਕਿਦੂ ਲਿਆ ਸੋ ਮੋਬਾਈਲ मोबाइल ऐसे प्यांदी है मेरी सहेली दा मोबाइल है चोरी मोबाइल क्यों चोरी मोबाइल रखे हो यार मैं कोई कुछ नहीं आखना मैंने मैं जन मैं बस अच्छे नहीं चोरी भाई एक मिनट तू चोरी मोबाइल कोई नहीं रखे पेंडा ने सुर सुर से सानू की काक से भाई वसीम ते अमन शेर दी बहन ਯਾਰ ਵੀਡੀਓ ਟਿਕਟੌਕ ਤੇ ਦੇਂਦੀ ਵਾਰੀ ਮੱਠਾ ਬੋਲ ਬੋਲ ਤਾਂ ਮੱਠਾ ਮੰਗ ਲੈ ਸੁਣਾ ਮੇਰੇ ਕੋਲੋਂ ਸੁਣ ਲਓ ਮੈਂ ਤੁਹਾਨੂੰ ਦੱਸਦੀ ਆ ਕੀ ਤੋਂ ਦੱਸਣਾ ਇਹ ਵੀ ਨਾ ਰਲੀ ਹੋਈ ਹੈ ਕੋਈ ਨਹੀਂ ਰਲੀ ਹੋਈ ਹੋ ਬਚਾ ਤੁਹਾਨੂੰ ਪਤਾ ਹੈ ਮੈਂ ਇਹੋ ਜਿਹਾ ਕੰਮ ਨਹੀਂ ਕਰਦੀ ਤੇ ਨਾਲੇ ਸਿਦਰਾ ਦਾ ਮੋਬਾਈਲ ਹੈ ਇਹਦਾ ਨਹੀਂ ਇਹ ਵੈਸੇ ਮੈਨੂੰ ਇਸ ਵਿਖਾਇਆ ਸਿਦਰਾ ਵੀ ਚੋਰੀ ਮੋਬਾਈਲ ਰੱਖਿਓ ਹੈ ਗਵਾਡੀ ਸਿਦਰਾ ਖਾ ਬਾਲਾ ਸਿਦਰਾ ਇਹੋ ਜਿਹੀ ਹੈ ਨਹੀਂ ਤੁਸੀਂ ਛੱਡ ਦਿਓ ਮੈਂ ਇਹਨਾਂ ਸੇ ਛੱਡ ਦਿਓ ਨਾ ਮੈਂ ਤੇ ਯਾਰ ਸਬਰ ਤਾਂ ਕਰ ਜਿਸ ਬਾਤੀ ਨਾ ਇਹਦਾ ਜੋ ਵੀ ਕਰਨਾ ਨਾ ਅੰਦਰ ਕੋਠੇ ਕਰਕੇ ਇਹਦਾ ਘੁੱਟ ਭਰ ਛੜੇਨੇ ਆ ਇਹਦੀਆਂ ਮੈਂ ਲੱਤਾਂ ਵਟਣੀਆਂ ਨੇ ਅੱਲਾ ਦਾ ਵਾਸਤਾ ਹੀ ਨਹੀਂ ਮੇਰੇ ਅੱਲਾ ਤੂੰ ਬਾਸ ਕਰ ਤੂੰ ਬਾਸ ਕਰ ਮੇਰੇ ਤੂੰ ਨਾ ਕਰ ਕੋਈ ਯਾ ਤੂੰ ਅੱਲਾ ਆਏ ਵਧੀ ਹੁੰਦੀ ਹੈ ਇਸ ਕਦੀਆਂ ਇੰਤਰਾ ਦਾ ਕੀਤਾ ਇਹਦੇ ਚ ਭਾਈ ਨਾ ਭਾਈ ਸਬਰ ਕਰ ਲੈ ਤੂੰ ਮੇਰੀ ਵਜ੍ਹਾ ਤੂੰ ਮਾਫ ਕਰ ਦਿਓ ਕਾ ਮੇਰੀ ਇੱਜ਼ਤ ਲੂ ਵੇਖ ਲੋ ਇਹ ਮਾਫ ਕਰਨ ਦੇ ਲਾਇਕ ਦੀ ਹੈ ਇਸ ਵੇਖ ਕੇ ਨਾ ਕਿਹੜਾ ਕਰਤੂਤ ਕੀਤਾ ਉਹ ਨੈਟ ਤੇ ਜਾ ਸੀ ਨੈਟ ਤੇ ਕੋਈ ਨਹੀਂ ਮੈਂ ਦੰਦੀ ਆ ਮੈਂ ਉਹ ਤੇ ਕੀ ਬਕਵਾਸ ਕਰਦੀ ਪਈ ਆ ਕਿ ਮੈਂ ਟਿਕਟੌਕ ਬਣਾਉਂਦੀ ਪਈ ਟਿਕਟੌਕ ਬਣਾਈ ਨਹੀਂ ਆ ਪਰ ਨੈਟ ਤੇ ਕੋਈ ਨਹੀਂ ਦੰਦੀ ਬਾਲਾ ਮੁਕਰੇ ਖਲੇ ਹਰ ਵਾਰ ਮੈਂ ਆਪਣੇ ਭਰਾ ਨੂੰ ਰੋਕਿਆ ਮੈਨੂੰ ਇਹਨਾਂ ਰੋਲਿਆਂ ਦਾ ਨਹੀਂ ਪਤਾ ਲੇਕਿਨ ਬਾਲਾ ਅਗਾ ਤੂੰ ਇਹ ਨਾ ਕਰ ਸੀ ਮੈਂ ਇਹਨੂੰ ਸਮਝਾਈ ਸਭ ਇਹ ਲੋਕ ਮੇਰੀ ਅੱਖੀ ਤੋਂ ਦੂਰ ਹੋ ਜਾ ਦਬ ਹੋ ਜਾਵੇ ਨਾ ਜੇ ਦਿਮਾਗ ਦੇ ਨਾ ਅੱਜ ਕੱਲ ਬਾਹਰ ਦਬ ਹੋ ਜਾ ਉਹਦੇ ਕੀ ਹੋ ਗਿਆ ਇਹਨੇ ਚੱਲ ਅੰਦਰ ਦਬ ਭਾਈ ਜਾ ਅੰਦਰ ਤੂੰ ਵੀ ਜਾ ਜਾ ਇਹਨੂੰ ਸਮਝਾ ਲਾ ਤੇਰੀ ਵਜ੍ਹਾ ਤੋਂ ਅੱਜ ਮੈਂ ਇਹਨੂੰ ਕੁਝ ਨਹੀਂ ਆਖਿਆ ਸਮਝਾ ਲਈ ਸਾਂ ਅੱਛਾ ਜਾ ਤੂੰ ਸਮਝਾ ਲਈ ਸਾਂ ਮੈਂ ਜਾ ਠੀਕ ਹੈ ਇਹਨੂੰ ਇਹਨੂੰ ਆਖੀ ਖਬਰਦਾਰ ਆਈ ਤੋਂ ਬਾਅਦ ਮੈਂ ਸਮਝਾ ਲਈ ਸਾਂ ਜਾ ਤੂੰ ਅਗਾ ਜਾ ਛੋਰੇ ਵਸੀਮ ਇਹ ਹੁਣ ਕੰਮ ਢੇਰ ਹੀ ਖਰਾਬ ਹੋ ਗਿਆ ਗੱਲ ਇੱਥੋਂ ਤੱਕ ਆ ਪਹੁੰਚੀ ਵੀ ਇਹ ਟੱਚ ਮੋਬਾਈਲ ਚੋਰੀ ਦਾ ਰੱਖੀ ਵਧੀ ਹੈ ਤੇ ਮੋਰ ਟਿਕਟੌਕਾਂ ਚੜੇਂਦੀ ਹੈ ਉਹ ਸਾਡੀ ਇੱਜ਼ਤ ਦੇ ਪੱਲੇ ਕੀ ਰਹਿ ਜਾ ਸੀ ਜੇ ਸਾਡੇ ਕਿਸੇ ਸ਼ਰੀਕੇ ਦੀ ਵੀਡੀਓ ਵੇਖ ਲਈ ਤਾਂ ਆਇਆ ਮੈਂ ਸ਼ੇਰ ਫਿਰ ਅੱਜ ਅੱਗੇ ਤੂੰ ਗੱਲ ਕਰਿੰਦਾ ਪਿਆ ਨਾ ਕਿਸੇ ਹੇਕ ਬੰਦੇ ਨੂੰ ਪਤਾ ਲੱਗ ਗਿਆ ਨਾ ਉਹ ਨਾਗਾ ਹਜ਼ਾਰ ਬੰਦੇ ਨੂੰ ਵੀ ਕੰਮ ਨਹੀਂ ਕਿਹਾ ਆ ਮਨ ਸ਼ੇਰ ਤੇ ਵਸੀਮ ਦੀ ਭੈਣ ਅੱਗੇ ਤਾਂ ਮੈਂ ਸੋਚਦਾ ਆਂ ਨਾ ਵੇ ਕੋਈ ਆਪਣੇ ਹਿਸਾਬ ਦਾ ਜਾਂ ਇਹਦੇ ਹਿਸਾਬ ਦਾ ਕੋਈ ਚੰਗਾ ਘਰ ਸੂਟ ਉਹ ਯਾਰ ਜੀ ਹੋ ਗਿਆ ਜੀ ਹੋ ਗਿਆ ਹੋਇਆ ਨਾ ਸੂਰ ਦਾ ਬੱਚਾ ਜੀ ਹੋ ਗਿਆ ਸੂਰ ਦਾ ਬੱਚਾ ਇਹ ਨਾ ਇਹੋ ਜਿਹਾ ਤੇ ਗੱਲ ਇਹਨੂੰ ਹੀ ਪਾਵਣਾ ਮੈਂ ਇਹਨੂੰ ਪਤਾ ਲੱਗ ਸੀ ਗਿਆ ਵੀ ਕਿਵੇਂ ਹੁੰਦਾ ਅਮਨ ਸ਼ੇਰ ਇਹਨੂੰ ਨਾ ਮੇਰੀ ਅੱਖੀ ਤੋਂ ਜਲਦੀ ਜਲਦੀ ਦੂਰ ਕਰ ਚਾਹੇ ਇਸ ਨਹੀਂ ਤਾਂ ਮੈਥੋਂ ਮਰੀ ਜਾਵਣੀ ਪਰੇਸ਼ਾਨ ਨਾ ਹੋ ਇਹਦਾ ਮੈਂ ਚੰਗਾ ਸੋਚ ਲਿਆ ਇਹਨੂੰ ਆਖਣ ਦੀ ਕੋਈ ਨਹੀਂ ਲੋੜ ਮੇਰੀ ਗੱਲ ਸੁਣ ਲਓ ਕੋਈ ਗਲਤ ਕਦਮ ਉਠਾ ਜਿਸਨੇ ਤੇ ਮੂੰਹ ਕਾਲਾ ਕਰ ਜਾ ਸੀ ਗਏ ਬਾਲਾ ਉਹ ਰੋਟੀ ਪੱਕੀ ਪਈ ਰੋਟੀ ਖਾ ਲਓ ਮੈਂ ਰੋਟੀ ਕੋਈ ਨਹੀਂ ਖਾਵਣੀ ਤੁਸੀਂ ਰੋਟੀਆਂ ਖਾਓ ਤੇ ਇੱਥੇ ਬਹੁ ਬਾਲਾ ਰੋਟੀ ਖਾ ਮੈਂ ਰੋਟੀ ਕਾਈ ਨਹੀਂ ਖਾਵਣੀ ਆਓ ਅੰਦਰ ਰੋਟੀ ਖਾ ਲਓ ਮੈਂ ਜਾਂਦਾ ਪੈਣਿਆ ਮੰਜੇ ਜਿੱਤਣ ਤੱਕ ਅਸਾ ਦਾ ਨਿਕਾਹ ਨਹੀਂ ਕਰਨਾ ਇਹਦਾ ਸਾ ਗਰੂ ਕੱਢਣਾ ਨਹੀਂ ਅਸਾ ਕੋਈ ਰੋਟੀ ਬਾਲਾ ਰੋਟੀ ਖਾ ਲਓ ਚਲਾ ਮਸ਼ਰ ਚਲ ਇੱਥੇ ਆਵੇਂ ਨਾ ਤੂੰ ਮੇਰੇ ਆ ਦੋ ਤੈਨੂੰ ਕਿਹੜੀ ਲੋੜ ਆ ਸਿਧਰਾ ਦਾ ਮੋਬਾਈਲ ਲਵਣ ਦੀ ਤੈਨੂੰ ਮੈਂ ਕਿਤਣੀ ਵਾਰੀ ਸਮਝਾਇਆ ਅਗਰ ਮੈਂ ਉਹਨਾਂ ਦੇ ਹੱਥ ਪੈਰ ਨਾ ਜੋੜਾਂ ਮੂੰਹ ਨਾ ਅੱਗੇ ਉਹਨਾਂ ਪਤਾ ਨਹੀਂ ਤੇਰੇ ਨਾਲ ਅੱਜ ਕੀ ਕਰ ਚੜਨਾ ਤੇ ਕੀ ਨਾ ਆਉਣਾ ਇਹਨਾਂ ਚੀਕਾਂ ਤੋਂ ਇਲਾਵਾ ਕੀ ਹੁੰਦਾ ਨਹੀਂ ਤੈਨੂੰ ਸੁੱਤੀ ਪੈ ਨੂੰ ਮਾਰ ਛੱਡ ਸੇ ਨੂੰ ਏ ਮਾਰ ਛੱਡ ਸੇ ਨਹੀਂ ਬੰਦਾ ਮਾਰਨਾ ਸੌਖਾ ਹੈ ਮਾਰ ਛੱਡ ਸੇ ਨੂੰ ਮੈਂ ਤੇਰੀ ਨਿੱਕੀ ਭੈਣ ਆ ਤੇ ਥੋੜਾ ਜਿਹਾ ਨਾ ਆਪਣੇ ਆਪ ਨੂੰ ਕੰਟਰੋਲ ਕਰਕੇ ਰੱਖ ਮੈਂ ਕੰਟਰੋਲ ਹੈ ਦੇਖਿਆ ਮੈਨੂੰ ਇਹ ਸ਼ੌਂਕ ਹੈ ਨਾ ਵੀ ਮੈਂ ਕੱਪੜਾ ਜੁੱਤੀ ਸੋਹਣਾ ਪਹਿਨੀ ਆ ਤੇ ਮੈਂ ਫੈਸ਼ਨ ਕਰਨੀ ਆ ਜਾਂ ਮੂੰਹ ਦੇ ਮੈਂ ਵੀ ਕਰ ਸਕਦੀ ਆ ਲੇਕਿਨ ਮੈਨੂੰ ਨਹੀਂ ਫੈਸ਼ਨ ਕਰਨੇ ਆਉਂਦੇ ਨਹੀਂ ਮੈਂ ਐਡੇ ਫੈਸ਼ਨ ਕਰ ਸਕਦੀ ਮੈਂ ਤਾਂ ਕਰਨੇ ਨੂੰ ਚਾਹਦੇ ਜ਼ਿੰਦਗੀ ਵੀ ਮਰਵਾਉਣਾ ਹੈ ਤੇ ਤੋਂ ਨਾਲ ਮੇਰਾ ਵੀ ਮਰਵਾਉਣਾ ਚਾਹਦੇ ਜ਼ਿੰਦਗੀ ਦੀ ਇਹ ਤਾਂ ਸਦਾਇਆ ਵੇ ਬੰਦਾ ਨੇ ਦਿਹਾੜੀ ਦਾ ਇਸ ਕੋਲ ਸਾਡੀ ਡਰਾਮਾ ਬਣਾਇਆ ਹੋਇਆ ਕਿਤਨੀ ਦੇਰ ਮੈਂ ਇਹਨੂੰ ਬਚਾਉਣਾ ਤੇ ਕਿਤਨੀ ਦੇਰ ਇਸ ਬਚਣਾ ਵੀ ਰਾਹ ਐਡੇ ਡਾਢੇ ਹੋਏ ਪਹਿਲੇ ਦੀ ਵਜ੍ਹਾ ਤੋਂ ਜਿਸ ਵਾਰ ਮੈਂ ਘਰ ਨਾ ਨਾ ਹੋਈ ਉਹ ਕੀ ਪਤਾ ਅਗਲੇ ਨੂੰ ਉਹਨ ਜੀ ਅਸਲਾਮੁਅਲੈਕਮ ਬਾਜੀ ਜੀ ਵਾਲੇਕਮ ਅਸਲਾਮ ਮੋਸਨ ਤੂੰ ਹਾਂਜੀ ਮੈਨੂੰ ਇੱਥੇ ਗਲੀਆ ਬਿਆ ਉਹ ਰਾਵੇਂ ਨਾ ਮੇਰੀ ਗੱਲ ਸੁਣੋ ਤੇ ਥੋੜਾ ਆਸਤਾ ਬੋਲ ਮੇਰੇ ਵਿਰਾਸ ਸੁਣ ਲੈ ਇਸੇ ਨੂੰ ਆਮਿਰ ਗਲੇ ਆਈ
ਉਸ ਆਖਿਆ ਕਿ ਤੇ ਮੈਂ ਬਾਗ ਵਿੱਚ ਖਲੋਤਾ ਤੇ ਕੀ ਨਾ ਮੈਂ ਜਲਦੀ ਜਲਦੀ ਆ ਅੱਛਾ ਉਹਨੂੰ ਆਖੋ ਵੀ ਭਰਾ ਸਾਈਡ ਤੇ ਖਲੋਵੇ ਤੇ ਮੈਂ ਆਉਂਦੀ ਹਾਂ ਤੇ ਨਾਲੇ ਮੇਰੀ ਭੈਣ ਨੂੰ ਨਾ ਪਤਾ ਲੱਗੇ ਨਾਲੇ ਉਹਦੀ ਮੈਂ ਇਸ ਲਈ ਗੱਲ ਕਰਦਾ ਨਾ ਤੇ ਮੈਂ ਕੱਲ੍ਹ ਨਹੀਂ ਕਾਇਨਾ ਮੈਨੂੰ ਆਇਆ ਨਾ ਕੁਛ 150 ਦੀ ਲੈ ਕੇ ਦਿੱਤੀ ਹੈਗੀ ਬੜਾ ਤੇਜ਼ ਹੈ ਬੜਾ ਚਲਾ ਕੇ ਤੂੰ 150 ਦੀ ਐਨਕ ਪਿੱਛੇ ਔਰ ਮੇਰੇ ਲਗਾਇਆ ਹੈ ਹਲਾ ਜਾ ਤੂੰ ਜਲਦੀ ਜਲਦੀ ਮੈਂ ਆਉਂਦੀ ਪਈ ਹਾਂ ਉਹਨੂੰ ਆਖੀ ਭਰਾ ਸਾਈਡ ਤੇ ਹੋ ਕੇ ਖਲੋਵੇ ਇਹ ਕੰਮ ਤਾਂ ਮੈਂ ਚੁਟਕੀ ਦਾ ਹਾਂ ਚੁਟਕੀ ਦਾ ਕੰਮ ਆ ਨਿੱਕਾ ਜਿਹਾ ਕਿੱਡਾ ਤੇਜ਼ ਹੈ ਸਾਡੀ ਛੋਰ ਨੂੰ ਕੀ ਆਉਂਦੇ ਆ ਇਹ ਤਾਂ ਉਸ ਤੋਂ ਵੀ ਤਰੀਖਾ ਨਿਕਲਿਆ ਕੋਈ ਗਰਮ ਹਮਾਮ ਹੋਵੇ ਤੇ ਉਹਦੇ ਨਾਲ ਕੀ ਰੁਸਣਾ ਹੈ ਓਏ ਜਿਹਨੂੰ ਕਰੇ ਨਾ ਸਲਾਮ ਹੋਵੇ ਕਰ ਮੁਲਾਕਾਤਾਂ ਨਿੱਤ ਨੂੰ ਸਾਡੇ ਕੋਲੋਂ ਆਉਣ ਹੁੰਦਾ ਤੇਰੇ ਕਣ ਆਨੇ ਆ ਸਾਡਾ ਭੂਆਣੇ ਵਿੱਚ ਕੌਣ ਹੁੰਦਾ ਤੇਰੇ ਕਣ ਆਨੇ ਆ ਸਾਡਾ ਭੂਆਣੇ ਵਿੱਚ ਕੌਣ ਹੁੰਦਾ ਮੈਂ ਇੱਦੇ ਆ ਉਦੇ ਨਹੀਂ ਤੁਹਾਡੇ ਘਰ ਵੱਲ ਵੇਂਦਾ ਗੱਤੀ ਆ ਮੂੰਹ ਮੇਰੇ ਘਰ ਨੂੰ ਨਾ ਵੇਖਿਆ ਕਰ ਤੇ ਨਾ ਇੱਥੇ ਆਲੇ ਦੁਆਲੇ ਖਲੋਤਾ ਕਰੋ ਤੈਨੂੰ ਪਤਾ ਹੈ ਮੇਰੇ ਵਿਰਾਹ ਬੂ ਡਾਡੇ ਨੂੰ ਐਵੇਂ ਤੈਨੂੰ ਵੀ ਜਾਨੂੰ ਮਾਰ ਛੱਡ ਸੇ ਤੇ ਮੈਨੂੰ ਵੀ ਮਾਰ ਛੱਡ ਸੇ ਨੋ ਨਾਲੇ ਉਹਨਾਂ ਨੂੰ ਹਾਲੇ ਪਤਾ ਹੈ ਕਿ ਵੀ ਸਾਡੀ ਭੈਣ ਘਰੋਂ ਬਾਹਰ ਕਦੀ ਨਹੀਂ ਨਿਕਲੀ ਤੇ ਬਹੁ ਸ਼ਰੀਫ ਹੈ ਪਰ ਉਹਨਾਂ ਨੂੰ ਇਹ ਤਾਂ ਨਹੀਂ ਨਾ ਪਤਾ ਵੀ ਇਸ ਭੈਣ ਸਾਡੀ ਤਾਂ ਬਾਹਰ ਆਸ਼ਕ ਹੀ ਬਣ ਆਏ ਉਹਨੂੰ ਬਸ ਤੰਗ ਆ ਗਿਆ ਮੈਂ ਨਾਦੀਆ ਕਿਹੜੀ ਗੱਲ ਤੂੰ ਤੰਗ ਆ ਗਿਆ ਇਹ ਤੇਰੀ ਜੁਦਾਈ ਤੂੰ ਬਸ ਹੁਣ ਨਾ ਤੂੰ ਅਗਰ ਆਪਣੇ ਘਰ ਗੱਲ ਨਾ ਕੀਤੀ ਤੇ ਮੈਂ ਲੱਗਿਆ ਜਾਵਣੇ ਤੇਰੇ ਵਿਰਾਵਾਂ ਅੱਲਾ ਦਾ ਨਾਂ ਹੀ ਮੇਰੇ ਘਰ ਨਾ ਵੀ ਪਿਆ ਮੇਰੇ ਬਿਰਾਵਾਂ ਤੇਰੇ ਰਿਸ਼ਤੇ ਵਾਸਤੇ ਕੋਈ ਨਹੀਂ ਮੰਨਣਾ ਉਹ ਡਾਕਟਰ ਆ ਨਾ ਜੀ ਹਾਂ ਮੇਰੇ ਕੋਲ ਅਸਲੀ ਡਿਗਰੀ ਭਾਵੇਂ ਤੇਰੇ ਕੋਲ ਅਸਲੀ ਹੋਵੇ ਤੇ ਭਾਵੇਂ ਨਕਲ ਹੋਵੇ ਲੇਕਿਨ ਉਹਨਾਂ ਤੇਰੇ ਰਿਸ਼ਤੇ ਵਾਸਤੇ ਕੋਈ ਨਹੀਂ ਮੰਨਣਾ ਆਮਿਰ ਤੇਰੀ ਮਿਹਰਬਾਨੀ ਹੈ ਬਦਨਾਮ ਮੈਨੂੰ ਵੀ ਨਾ ਕਰੀ ਤੇ ਆਪ ਵੀ ਨਾ ਹੋਵੀ ਉਹਨਾਂ ਬਹੁਤ ਖੁਸ਼ ਹੋ ਜਾਵਣਾ ਤੂੰ ਦੱਸ ਮੈਂ ਸੋਹਣਾ ਕੋਈ ਨਹੀਂ ਤੂੰ ਸੋਹਣਾ ਹੈ ਉਹ ਤੇ ਮੈਨੂੰ ਵੀ ਪਤਾ ਹੈ ਲੇਕਿਨ ਉਹਨਾਂ ਇਸ ਚੀਜ਼ ਨੂੰ ਨਾਲੇ ਉਹਨਾਂ ਨੂੰ ਕਿਹੜਾ ਕਿਸੇ ਗੱਲਬਾਤ ਦਾ ਕੋਈ ਪਤਾ ਹੈ ਮੈਂ ਉਹਨਾਂ ਨੂੰ ਵਾਜ਼ਿਆ ਕਰ ਕਰਕੇ ਦੱਸੀ ਸਾਰੀ ਗੱਲ ਉਹਨਾਂ ਕੀ ਕਾਵੜ ਕੋਈ ਨਹੀਂ ਕਰਨੀ ਉਹਨਾਂ ਤਾਂ ਮੈਨੂੰ ਜਾਨੂੰ ਮਾਰ ਛੱਡਣਾ ਬੇ ਤੂੰ ਐਡੀ ਸ਼ਰੀਫ ਬਣ ਕੇ ਤੇ ਐਡੇ ਵੱਡੇ ਚੰਨ ਚੜਾਈ ਵਧੀ ਹੈ ਅੱਛਾ ਤੇ ਹੁਣ ਮੈਂ ਕੀ ਕਰਾਂ ਦੱਸ ਕੀ ਕਰਨਾ ਤੂੰ ਤੂੰ ਦੱਸ ਤੇਰੇ ਕੋਲ ਮੈਂ ਪੁੱਛਦੀ ਪਈ ਹਾਂ ਨੇ ਦਿਹਾੜੀ ਤਾਂ ਲੋਕ ਛੁੱਪ ਕੇ ਮਿਲਣਾ ਵੀ ਮੈਨੂੰ ਬੜਾ ਅਜੀਬ ਲੱਗਦਾ ਹੈ ਤੇ ਮੁੜ ਕੇ ਸਾਡੇ ਰਿਸ਼ਤੇ ਦੀ ਗੱਲ ਕਰਨੀ ਇਹਨਾਂ ਦੀ ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਪਈ ਮੈਨੂੰ ਵੀ ਰੁਕੈਨੀ ਹੈ ਤੇ ਆਪ ਵੀ ਨੂੰ ਗੱਲ ਕਰਨ ਦੀ ਤੇ ਕੋਈ ਹੋਰ ਨਹੀਂ ਸੋਚ ਸਕਦਾ ਤੂੰ ਹਾਂ ਹੋ ਰਹੀ ਹੋਈ ਹੈ ਜਾ ਕੇ ਅਦਾਲਤ 'ਚ ਨਿਕਾਹ ਕਰ ਲੈਂਦੇ ਇਸ ਤੋਂ ਇਲਾਵਾ ਹੋਰ ਕੋਈ ਰਾਹ ਨੂੰ ਤੇ ਚਲੋ ਫਿਰ ਇਹ ਗੱਲ ਤੇਰੀ ਸਹੀ ਹੈ ਕਿਉਂਕਿ ਸਾਡੇ ਘਰ 'ਚ ਅੱਗੇ ਬਹੁਤ ਡਰਾਮਾ ਬਣਿਆ ਵਾ ਮੇਰੀ ਭੈਣ ਦੀ ਵਜ੍ਹਾ ਤੋਂ ਮੈਨੂੰ ਤਾਂ ਪਤਾ ਹੀ ਕੋਈ ਨਹੀਂ ਨਾ ਦੀਆ ਤੂੰ ਐਡੀ ਫਟਾਫਟ ਮੰਨ ਜਾ ਸੀ ਅਦਾਲਤ ਵਾਸਤੇ ਕਿਉਂਕਿ ਮੈਂ ਤੇਰੇ ਨਾਲ ਪਿਆਰ ਕਰਦੀ ਹਾਂ ਨਾ ਇਸ ਕਰਕੇ ਤੇ ਬਸ ਠੀਕ ਹੈ ਤੇਰੀ ਵੱਡੀ ਭੈਣ ਦੀ ਹੋਊਗੀ ਸ਼ਾਦੀ ਉਹਦੀ ਹੋਵੇ ਜਾਂ ਨਾ ਹੋਵੇ ਉਹਨੂੰ ਤੂੰ ਛੱਡ ਜਿਹੜੀ ਗੱਲ ਤੈਨੂੰ ਮੈਂ ਕਰਦੀ ਪਈ ਹਾਂ ਉਹ ਕਰ ਤੂੰ ਤੇ ਬਸ ਠੀਕ ਹੈ ਅਸੀਂ ਨਾ ਮੁੜ ਭੱਜ ਕੇ ਨਿਕਾਹ ਕਰ ਲੈਂਦੇ ਹਾਂ ਠੀਕ ਹੈ ਚਲੋ ਠੀਕ ਹੋ ਗਿਆ ਤੇ ਹੁਣ ਤੈਨੂੰ ਮੁੜ ਮੈਂ ਫੋਨ ਕਰ ਲਈ ਸਮਾਂ ਤੂੰ ਕਦੋਂ ਤੱਕ ਉਸੇ ਤੇ ਯਾਰ ਤੂੰ ਮੈਨੂੰ ਕੋਈ ਟਾਈਮ ਦੇ ਜਾ ਉਸੇ ਟਾਈਮ ਤੇ ਜਿੱਥੇ ਮੈਨੂੰ ਸਦਿਓ ਮੈਂ ਆ ਜਾ ਸਾਂ ਤੇ ਬਸ ਠੀਕ ਹੈ ਸ਼ਾਮੀ 4 ਵਜੇ ਤੁਹਾਨੂੰ ਮੈਂ ਫੋਨ ਕਰੇ ਸਾਂ ਮੈਂ ਫੋਨ ਕੀ ਕਰਨਾ ਹੀ ਤੂੰ ਮੈਨੂੰ ਟਾਈਮ ਦੇ ਫੋਨ ਕਿਹੜੀ ਸ਼ਾਇਦ ਫੋਨ ਕਰਨਾ ਹੈ ਤਾਂ ਬਸ ਸਹੀ ਸ਼ਾਮੀ 4 ਵਜੇ ਨਾ ਤੁਸੀਂ ਆਪਣੇ ਕੱਪੜੇ ਚਾਹ ਕੇ ਨਾ ਤੇ ਆਓ ਨਾ ਸਾਹਮਣੇ ਬਾਗਾਂ 'ਚ ਆ ਜਾਵਣਾ ਮੈਂ ਉੱਥੇ ਤੁਹਾਨੂੰ ਲੈ ਲਈ ਸੀ ਆਓ ਅੰਬਾਂ ਦੇ ਬਾਗਾਂ ਹਾਂ ਆਓ ਅੰਬਾਂ ਦੇ ਬਾਗਾਂ ਚਲੋ ਠੀਕ ਹੋ ਗਿਆ ਬਸ ਸਹੀ ਮੈਂ ਵੀ ਆਪਣੇ ਜਾ ਕੇ ਮੈਂ ਵੀ ਹੁਣ ਜਾਂਦੀ ਹਾਂ ਕਿਉਂਕਿ ਨਾ ਹੋਵੇ ਬਈ ਕੋਈ ਵੇਖ ਲਵੇ ਤੇ ਜਾ ਕੇ ਮੇਰੇ ਬਿਰਾਵਾਂ ਨੂੰ ਦੱਸੀ ਖਲੋਤਾ ਹੋਵੇ ਹਾਲਾ ਠੀਕ ਠੀਕ ਹਾਂ ਆਪਣਾ ਖਿਆਲ ਰੱਖੀ ਤੂੰ ਵੀ ਆਪਣਾ ਖਿਆਲ ਰੱਖੀ ਤੇ ਬਸ ਕੱਪੜੇ ਜ਼ਿਆਦਾ ਨਾ ਵੀ ਚਾਵੇ ਨਾ ਮੈਂ ਤੇ ਨਵੇਂ ਲੈ ਕੇ ਦੇ ਛੁੜੇ ਸਾਂ ਤੂੰ ਨਾ ਇਹਨਾਂ ਕੱਪੜਿਆਂ 'ਚ ਆ ਜਾ ਹਾਲਾ ਠੀਕ ਹੈ ਚੱਲ ਠੀਕ ਅੱਲਾ ਹਾਫਿਜ਼ ਅੱਲਾ ਹਾਫਿਜ਼ ਅੱਲਾ ਹਾਫਿਜ਼ ਯਾਰ ਮੈਂ ਤਾਂ ਬੜਾ ਡਰਦਾ ਪਿਆ ਹਾਂ ਇਹ ਤੇ ਵਿਰਾਵਾਂ ਤੋਂ ਮੈਨੂੰ ਇਹ ਕੋਈ ਨਹੀਂ ਪਤਾ ਐਡੀ ਫਟਾਫਟ ਮੰਨ ਜਾਸੀ ਚਲੋ ਠੀਕ ਹੈ ਤਿਆਰੀ ਕਰੰਨੇ ਆ 4 ਵਜੇ ਮੋੜੋ ਸਾ ਆ ਜਾਵਾਂ ਮੇਰੇ ਵਾਸਤੇ ਤਾਂ ਸਾਰੇ ਅਮਰੂਦ ਹੀ ਖਤਮ ਹੋ ਗਏ ਅਸਲਾਮ ਅਲੈਕਮ ਉਹ ਕੀ ਬਣਿਆ ਅਮਰੂਦ ਖੋਵੇ ਆਈ ਆ ਚੰਗੀ ਤੂੰ ਦੇਖਭਾਲ ਕਰਨਾ ਬਾਗ ਦੀ ਅਮਰੂਦ ਹੀ ਨਿੱਕੇ ਨਿੱਕੇ ਲੱਗੇ ਹੋਏ ਬਾਗ ਦੀ ਦੇਖਭਾਲ ਕਰਾਂ ਜਾਂ ਤੁਹਾਡੇ ਵੱਡ ਗੱਡ ਕੁੱਤੇ ਬਿੱਲੇ ਦੀ ਦੇਖਭਾਲ ਕਰਾਂ ਸਾਡੇ ਘਰ ਇੱਥੇ ਕੋਈ ਨਹੀਂ ਕੁੱਤੇ ਬਿੱਲੇ ਆਉਂਦੇ ਅੱਛਾ ਗੱਲ ਸੁਣ ਹਾਂਜੀ ਵੈਲ ਹੈ ਮੇਰੇ ਕੋਲ ਕਿਦੂ ਮੋਬਾਈਲ ਆ ਗਿਆ ਮੈਂ ਮੋਬਾਈਲ ਲਈ ਵਧੀ ਨਾਲ ਗੱਲਬਾਤ ਕਰਨੀ ਹੈ ਮਿਲਣਾ ਛਿਲਣਾ ਤਾਂ ਮੁੜ ਮੈਂ ਕਿਵੇਂ ਰابطਾ ਕਰੇ ਕੀ ਮਤਲਬ ਤੇ ਆਖਾਂ ਦਾ ਅੱਛਾ ਤੈਨੂੰ ਮਤਲਬ ਹੀ ਸਮਝਾਉਣਾ ਪਉਸੀ ਹਾਂ ਮਤਲਬ ਸਮਝਾਵੀ ਮੈਨੂੰ ਮੈਂ ਜਿਹੜਾ ਤੁਹਾਡੇ ਵਾੜ ਗਵਾੜ ਕਦੀ ਕੁੱਤਾ ਬਿੱਲਾ ਕੋਈ ਬੰਦਾ ਖਲੋਤੇ ਮੈਨੂੰ ਉਹ ਹੀ ਨਹੀਂ ਵਾਰਾ ਖਾਂਦਾ ਤੁਹਾਡੇ ਉੱਤੇ ਮੇਰੇ ਤੋਂ ਇਲਾਵਾ ਕਿਸੇ ਨਜ਼ਰ ਨਾ ਪਵੇ ਤੁਹਾਨੂੰ ਮਤਲਬ ਦਾ ਹੀ ਨਹੀਂ ਪਤਾ ਹੁਣ ਤਾਂ ਹੀ ਆਪਾਂ ਜਿਹੜੀ ਹੈ ਨਾ ਨਜ਼ਰ
ਇਹਨੂੰ ਨਾ ਕੱਜ ਕੇ ਰੱਖ ਜਾ ਤਾਂ ਮੈਨੂੰ ਅੱਖੀ ਕੱਢਾਂ ਹੀ ਆਉਂਦੀਆਂ ਹਨ। ਮੈਂ ਸ਼ਰੀਫ ਵਿਆਹਾਂ ਦੀ ਬਹਿਣ ਹਾਂ, ਠੀਕ ਹੈ, ਮੈਂ ਫੈਸ਼ਨ ਲੇਬਲ ਹਾਂ, ਮੈਨੂੰ ਸ਼ੌਂਕ ਹੈ ਜੁੱਤੀ ਕੱਪੜਾ ਫੈਸ਼ਨ ਲੇਬ ਪਾਵਾਂ ਦਾ, ਅੱਜ ਦੇ ਦੌਰ ਦਾ ਮੈਂ ਫੈਸ਼ਨ ਕਰਨੀ ਹਾਂ, ਪਰ ਮੈਂ ਇਹੋ ਜਿਹੀ ਬਗੈਰਤ ਕੋਈ ਨਹੀਂ ਤੇ ਨਾ ਮੈਂ ਆਪਣੇ ਵਿਆਹਾਂ ਨੂੰ ਗੱਲਾਂ ਕਦੀ ਕਰਵਾਵਾਂ ਹੀ ਹਨ। ਫੈਸ਼ਨ ਲੇਬਲ ਕੀ ਪਿਆਰ ਮੁਹੱਬਤ ਕੋਈ ਨਹੀਂ ਹੁੰਦਾ। ਮੈਂ ਨਹੀਂ ਜਾਣਦੀ ਇਹੋ ਜਿਹੇ ਪਿਆਰ ਮੁਹੱਬਤ ਨੂੰ, ਪਿਆਰ ਮੁਹੱਬਤ ਕਰਕੇ ਮੈਂ ਆਪਣੇ ਵਿਆਹਾਂ ਲੀਕ ਲਾਵਾਂ ਹੀ। ਅੱਜਾ ਅਗਾ ਕੰਮ ਕਰ, ਇਹ ਨਾ ਮੈਂ ਤੇ ਸੇਰ ਖੋਲ ਛੱਡਾਂ, ਅਗਾ ਜਾਨੀ ਮਨੀ ਮਾਓ ਆਦੋ ਹੁੰਦੀ ਹੈ। ਕੋਈ ਨਹੀਂ ਬਰੂਦ ਕੰਮ ਦੇ ਜਾਨੀ ਆ ਯਾਰ। ਮੈਂ ਤਾਂ ਆਇਆ ਹੀ ਰਹਣਾ ਬਈ, ਅੱਗੇ ਇੱਕ ਦਾ ਰੋਲਾ ਹਾ, ਦੂਈ ਵੀ ਆਈ ਘਰ ਕੋਈ ਨਹੀਂ ਵਧੀ ਹੋਈ, ਉਸ ਦੂਈ ਨੇ ਵੀ ਆਪਣੀਆਂ ਗੱਲਾਂ ਚਲਾ ਲਿਆ। ਇੱਕ ਵਾਰੀ ਆਵਣ ਦੇ ਤੂੰ ਦੋਵਾਂ ਨੂੰ। ਆ ਤੇ ਜਾਂਦੀ ਉਸ ਦੇ ਨਾਲ ਗਈ ਹੋਈ ਹੈ ਯਾਰ, ਹੱਦ ਹੋ ਗਈ ਹੈ। ਅਸਲਾਮ ਕਿਤੇ ਗਈ ਆ ਨਾਦੀਆ ਕਿਤੇ? ਹੁਣ ਤਾਂ ਮੈਂ ਆਪਾਂ ਚੇਂਜ ਕਰ ਲਿਆ, ਵੇਖ ਤੁਹਾਨੂੰ ਵੇਖ ਕੇ ਮੈਂ ਉਸ ਵੇਲੇ ਉਤਲਾ ਕਰ ਲਈ। ਨਾਦੀਆ ਦਾ ਨਾਲ ਕਿਤੇ ਲੈ ਗਈ ਏ? ਮੈਂ ਕਿਹਦਾ ਹੀ ਨਾਦੀਆ ਨੂੰ ਲੈ ਗਈ ਆ, ਨਾਦੀਆ ਮੈਨੂੰ ਕੀ ਪਤਾ ਕਿਦੇ ਉੱਤੇ। ਤੂੰ ਮੀਆਂ ਤਾਂ ਸਭੀ ਤੇ ਵਿਚੂ ਮੀਆਂ ਕਸ ਵੀ, ਹੁਣ ਤਾਂ ਸਾਨੂੰ ਵੇਖ ਕੇ ਤੇ ਦੁਪੱਟਾ ਕਰ ਰਿਹਾ ਬੜਾ ਸਿਰ ਤੇ, ਤੇ ਦੂਈ ਨੂੰ ਕਿਤੇ ਵਿਝਾ ਛੱਡੇ ਈ। ਮੈਂ ਤਾਂ ਬਾਗ ਹੀ ਗਈ ਹੋਈ ਆ। ਨਾਦੀਆ ਵੀ ਇਹਨੂੰ ਨਾ ਕੋਈ ਗੱਲ ਕਰ, ਕੀ ਹੋਇਆ? ਨਾਦੀਆ ਵੀ ਘਰ ਕਾਇ ਨਹੀਂ ਅੱਜ। ਨਾਦੀਆ ਘਰ ਕੋਈ ਨਹੀਂ, ਅੰਦਰੋਂ ਵੇਖੀ ਨੇ? ਵੇਖੀਏ ਮੈਂ ਔਰਾ ਬਾਜਿਆ ਔਰਾ ਨਾ ਬੜਾ ਇਸ ਦੇ ਨਾਲ ਗਈ ਆਪਣੀ। ਦੱਸ ਮੈਂ ਤਾਂ ਇਨ ਪਿਆਨ ਓਏ ਇਹਨੂੰ ਨਾ ਕੋਈ ਮੈਂ ਬਾਜੇ ਮੌਜੂਦ ਕੋ ਮੈਂ ਗਈ ਹੋਈ ਆ, ਮੈਨੂੰ ਕੀ ਪਤਾ ਆਪੀ ਕੀ ਦੇ ਤੇਰੇ ਗਲਤ ਕਰਤੂਤਾਂ ਦੀ ਵਜ੍ਹਾ। ਇਹਨੇ ਕੋਈ ਨਹੀਂ ਗਲਤ ਕਰਤੂਤ, ਤੂੰ ਕਿਵੇਂ ਆਂਦਾ ਹੈ ਕੋਈ ਨਹੀਂ ਗਲਤ? ਮੈਂ ਉੱਥੇ ਬਾਗ ਵਿੱਚ ਇਹਨੀਆਂ ਸਾਰੀਆਂ ਗੱਲਾਂ ਸੁਣ ਲਈ। ਓਏ ਉਹਨੂੰ ਸੁਡੋਨ ਦਾ ਪਤਾ ਕਰੋ ਕਿਹੜੀ ਪਾਸੇ ਲਾ ਗਵਾੜ ਗਵਾੜ ਗਈ ਹੋਸੀ ਉਹ। ਮੈਂ ਦੱਸਦਾ ਤੁਹਾਨੂੰ ਕੀ ਦੇ ਤੂੰ ਕੌਣ ਹੈ? ਕੌਣ ਕਹਿੰਦਾ ਬੱਚੇ ਛੱਡ ਦੇ ਵਾ। ਦੱਸ ਕੀ ਦੇ ਗਈ? ਪਹਿਲੇ ਮੇਰੇ ਕੋਲ ਤਾਂ ਬੋਲੋ, ਮੈਨੂੰ ਨਾ ਦੱਸ ਕੇ ਗਾਂ ਕੇ ਡਾਕਟਰ ਨੇ ਆ ਮੇ ਮੇਰਾ ਭਾਈ ਹੈ। ਹਾਂ ਉਹਦੇ ਨਾਲ ਰਾਲਾ ਚਿੱਚ ਨਿਕਾਹ ਕਰਕੇ ਵਾਗੇ ਪਿਆਂਦੀ ਆ। ਕੀ ਕਰ ਲਿਆ? ਨਿਕਾਹ ਕਰ ਲਿਆ। ਚਲੋ ਠੀਕ ਹੈ ਮੈਂ ਖੁਦ ਆਫੇ ਮੈਂ ਜਾਂਦਾ। ਓਏ ਅਸੀਂ ਇਸ ਤੇ ਇਸ ਤੇ ਮੁਕਾਲਾ ਇਹਦੇ ਤੇ, ਹਰ ਗੱਲ ਦਾ ਮੁਕਾਲਾ ਇਸੇ ਤੇ ਲੈ ਕੇ ਆਉਂਦੇ ਆ ਸੇ, ਸਾਨੂੰ ਇਹ ਨਾ ਪਤਾ ਲੱਗਾ। ਅਸੀਂ ਇਸ ਤੇ ਗਲਤ ਮੁਕਾਲਾ ਲੈ ਕੇ ਆਉਂਦੇ ਆ ਸੇ, ਇਹਦੀਆਂ ਮੈਂ ਸਾਰੀਆਂ ਗੱਲਾਂ ਪਾ ਕੇ ਸੁਣੀਆਂ, ਇਹ ਗਲਤ ਕੋਈ ਨਾ। ਏਡੀ ਮੁਨਾਫਿਕ ਹੋ, ਅਸੀਂ ਸਾਨੂੰ ਪਰਦੇ 'ਚ ਉਸ ਰੱਖਿਆ, ਸਾਨੂੰ ਉਸ ਪਤਾ ਹੀ ਨਹੀਂ ਲੱਗਣ ਦਿੱਤਾ, ਹੱਦ ਹੋ ਗਈ ਹੈ ਯਾਰ। ਵਸੀਮ ਮੇਰੀ ਗੱਲ ਸੁਣ ਲਾ, ਹੁਣ ਮੇਰੀ ਗੱਲ ਸੁਣ ਲਿਓ। ਹੁਣ ਕੀ ਕਰਨਾ ਤੂੰ? ਮੈਂ ਜਿਹੜਾ ਕਰੂੰਗਾ ਨਾ, ਇਹ ਗਲਤੀ ਤੁਹਾਡੀ ਹੈ ਯਾਰ, ਸਾਰਿਆਂ ਦੀ, ਗਸਾਂ ਦੀ ਗਲਤੀ ਹੈ। ਬਿਲਕੁਲ ਸਾਡੀ ਗਲਤੀ, ਅਸੀਂ ਮੰਨਦੇ ਹਾਂ ਕਿ ਸਾਡੇ ਲੂਟ ਪਿਆਰ ਉਹਨੂੰ ਵਿਗੜਾ ਛੋੜਿਆ। ਓ ਯਾਰ ਸਿੱਧੇ ਰਾਤ ਹੋ ਇਹਦੇ ਉੱਤੇ ਹਮੇਸ਼ਾ ਸ਼ੱਕ ਦੀ ਨਜ਼ਰ ਰੱਖਦੇ ਰਹੇ ਹਾਂ, ਉਹਨੂੰ ਅਸਾਂ ਕਦੀ ਨੋਟ ਹੀ ਨਹੀਂ ਕੀਤਾ ਵੀ ਉਹ ਕੀ ਕਰਦੇ ਕੋਈ ਵੀ ਨਹੀਂ ਹੁੰਦੀ ਹੋਈ। ਆਪੀ ਐਡਾ ਵੱਡਾ ਕੰਮ ਕੀਤਾ ਹੈ, ਮੈਨੂੰ ਤਾਂ ਉਸ ਕਦੀ ਦੱਸਿਆ ਹੀ ਨਹੀਂ, ਸਾਹ ਹੀ ਨਹੀਂ ਲਿਆ। ਮੇਸੀ ਤੇ ਗੁੱਠੀ ਨਿਕਲੀ ਏ ਤੇ ਹੁਣ ਇਹਦਾ ਅੰਜਾਮ ਉਹਨੂੰ ਭੁਗਤਣਾ ਪਮ ਸੀ ਗਿਆ। ਤੁਸੀਂ ਮੇਰੇ ਦੋਵੇਂ ਭਰਾ, ਮੇਰੀ ਗੱਲ ਸੁਣ, ਪਿੱਛੋਂ ਵਾਰਿਸ ਮੇਰੇ ਬਣ ਜਾਵਿਆ ਤੇ ਮੈਂ ਉਹਦਾ ਗੋਟ ਨਾ ਭਰਿਆ ਤੇ ਮੇਰਾ ਨਾ। ਬਸ ਕਰ ਮੈਂ ਉਹਨੂੰ ਮਾਰ ਕੇ ਅੱਗੇ ਸਾਡੀ ਇੱਜ਼ਤ ਬਣੇ ਕੁਝ ਰਹਿ ਗਿਆ। ਉਸ ਨਿਕਾਹ ਕਰ ਲਿਆ ਭਾਈ ਜਾਨ, ਉਹ ਤੁਸੀਂ ਨਿਕਾਹ ਉਸ ਕਰ ਲਿਆ, ਅਦਾਲਤ ਤੇ ਕੀ ਕਰ ਸਕਦੇ ਹੋ ਤੁਸੀਂ? ਕਤਲ ਕਰ ਸੋ ਤੇ ਆਪ ਹੀ ਬਾਜ ਜਾ ਸੋ ਤੇ ਪਿੱਛੋਂ ਸਾਨੂੰ ਵੀ ਤੁਸੀਂ ਫਾਇ ਲਵਾ ਛੜ ਸੋ, ਅਸੀਂ ਵੀ ਸਾਰੀ ਜ਼ਿੰਦਗੀ ਜ਼ਲੀਲ ਹੁੰਦੇ ਹਾਂ ਸਾ ਤੇ ਅਸੀਂ ਦੇ ਰਾਤੀ ਬੇਗੈਰਤ ਬਣ ਕੇ ਉਹਨੂੰ ਵੇਂਦੇ ਰਹੀਏ। ਬਸ ਹੁਣ ਜੋ ਹੋ ਗਿਆ ਹੁਣ ਚਾਰ ਗਰਾਂ ਨੂੰ ਜ਼ਰੂਰ ਸੁਣਾਵਾਂ ਹੀ ਨੇ ਭਾਈ। ਜਿਹੜਾ ਡਰਾਮਾ ਅਸੀਂ ਹਰ ਰੋਜ਼ ਗੱਲ ਕਰਦੇ ਆਸੇ ਨਾ, ਅਸੀਂ ਕਾਬਲ ਇਸੇ ਦੇ ਆਸੇ ਜਿਹੜਾ ਸਾਡੇ ਨਾਲ ਹੋ ਗਿਆ, ਕਿਉਂਕਿ ਇਨਸਾਫ਼ ਕਰਨ ਵਾਲਾ ਨਾ ਅੱਲਾ, ਇਹ ਅੱਲਾ ਇਨਸਾਫ਼ ਕੀਤਾ ਇਹਨੇ। ਅਸੀਂ ਮੁਕੱਦਸ ਨੂੰ ਕੀ ਦਾ ਕੀ ਬਣਾਇਆ ਹੋਇਆ, ਮੁਕੱਦਸ ਤੇ ਕਿੰਨੇ ਅਸੀਂ ਇਲਜ਼ਾਮ ਲੈਂਦੇ ਆ ਸੇ, ਗਲਤ ਇੰਜ ਇਹ ਇੰਜ, ਲੇਕਿਨ ਸਭ ਤੋਂ ਜ਼ਿਆਦਾ ਗਲਤ ਨਾਦੀਆ ਕਰ ਛੱਡਿਆ ਔਰ ਸਾਨੂੰ ਪੂਰੇ ਵਸੇਬ ਦੇ ਵਿੱਚ ਮੂੰਹ ਕਾਲਾ ਕਰਕੇ ਛੱਡ ਛੱਡਿਆ ਸਾਨੂੰ। ਇਹਦੀ ਵਜ੍ਹਾ ਕੀ? ਇਹ ਅਸਰ ਦੱਸਣਾ ਆਵਾਮ ਨੂੰ ਦੱਸੋ। ਆਵੋ ਮੈਂ ਆ ਰਹੀ ਹੂੰ, ਆ ਗਈ ਹੂੰ ਵਾਪਿਸ ਜੀ। ਵੀਵਰ ਤੁਸੀਂ ਸਟੋਰੀ ਤਾਂ ਵੇਖ ਹੀ ਲਈਏ ਅਤੇ ਸਮਝ ਜੀ ਤੁਹਾਨੂੰ ਆ ਗਈ ਉਸ ਸੀ ਜੀ। ਅਗਰ ਜਿਹਨਾਂ ਨੂੰ ਸਮਝ ਨਹੀਂ ਆਈ ਉਹਨਾਂ ਨੂੰ ਅਸੀਂ ਮੋਹਣੀ ਇੱਕ ਵਾਰੀ ਸਮਝਾ ਛੱਡਦੇ ਹਾਂ। ਇਹ ਜੀ ਆਈ ਇੱਕ ਪੂਰੀ ਫੈਮਲੀ ਅਤੇ ਵਿਆਹਾਂ ਅਤੇ ਮਾਂ ਪਿਓ ਅਤੇ ਖੈਰ ਮਾਂ ਪਿਓ ਵਿੱਚ ਕੋਈ ਨਾ ਆਈ ਸੀ ਨੇ ਵਿਆਹ ਹਨ ਅਤੇ
ਤੁਹਾਨੂੰ ਪਤਾ ਹੈ ਅੱਜ ਕੱਲ੍ਹ ਦੀ ਜਿਹੜੀ ਨਵੀਂ ਲਾਟ ਹੈ ਜੋ ਇਹਨਾਂ 'ਚ ਗੁੱਸਾ ਹੀ ਬੜਾ ਹੁੰਦਾ ਹੈ, ਇਹਨਾਂ 'ਚ ਗੈਰਤ ਹੀ ਬੜੀ ਹੁੰਦੀ ਹੈ, ਕੋਈ ਆ ਜਾਂਦਾ ਇਵੇਂ ਗੱਲ ਵੀ ਕਰ ਲਵੇ ਤਾਂ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਮਗਰ ਮੈਂ ਸਜਾਈ ਇੱਕ ਬੇਟੀਆਂ ਵਾਸਤੇ, ਚਾਹੇ ਬੇਟੀ ਕੋਈ ਤੁਹਾਡੇ ਗੈਰ ਗਾਲ ਸ਼ਰੀਫ ਹੈ, ਸਿੱਧੀ ਹੈ, ਇੱਕ ਤੁਹਾਡੀ ਧੀ ਅਗਰ ਫੈਸ਼ਨ ਲੇਬਰ ਹੈ ਤਾਂ ਤੁਸੀਂ ਉਹਨੂੰ ਵੇਖ ਕੇ ਜੱਜ ਨਹੀਂ ਕਰ ਸਕਦੇ ਕਿ ਉਹਦੇ ਕਿਰਦਾਰ ਬੈਰੇ ਨੇ, ਕਿਰਦਾਰ ਬੈਰੇ ਨਹੀਂ ਹੁੰਦੇ। ਅਕਸਰ ਇੰਝ ਹੁੰਦਾ ਕਿ ਕੋਈ ਢੇਰ ਬੁਲਾਰ ਹੁੰਦੀ ਹੈ, ਧੀ ਗਾਲੇ ਚੁਸਤ ਚਲਾਕ ਹੁੰਦੀ ਹੈ, ਮਗਰ ਉਹਦੇ ਉੱਤੇ ਮਾਂ ਪਿਓ ਬੈਰਾਂ ਬਿਆਰ ਸ਼ੱਕ ਕੀਤੇ ਰੱਖਦੇ ਨੇ ਕਿ ਉਹ ਤਾਂ ਅਹੀਓ ਜਿਹੀਏ, ਇਸ ਕਦੀ ਨਵਾਂ ਚੰਨ ਚਾਲ ਛੱਡਣਾ, ਇਸ ਕਦੀ ਸਾਡੇ ਨਾਲ ਇਹ ਕਰ ਦੇਵਾਂ ਵੋ ਕਰ ਦੇਵਾਂ। ਅਤੇ ਇਸ ਗਲਤ ਫਹਿਮੀ ਦੇ ਵਿੱਚ ਤੁਸੀਂ ਆਪਣੀ ਦੂਸਰੀਆਂ ਬੇਟੀਆਂ ਨੂੰ ਬਰਾਵਾ ਦਿੱਤੀ ਰੱਖਦੇ ਹੋ। ਬੇਟੀ ਇੱਕ ਐਸੀ ਇੱਜ਼ਤ ਹੈ ਜਿਹਨੂੰ ਅਗਰ ਛੋਟੀ ਹੈ ਵੱਡੀ ਹੈ ਉਹਨੂੰ ਤੁਸੀਂ ਬਰਾਬਰ ਰੱਖੋ, ਜਿਹੜੇ ਵੀ ਹੈ ਕੋਈ ਰੂਲ ਉਹ ਬਰਾਬਰ ਹੋਣੇ ਚਾਹੀਦੇ ਨੇ, ਛੋਟੀ ਕਰਮੀ ਵੱਡੀ ਕਰਮੀ ਵਾਸਤੇ, ਦੀਆਂ ਵਾਸਤੇ ਰੂਲ ਬਰਾਬਰ ਹੋਣੇ ਚਾਹੀਦੇ ਨੇ ਕਿ ਦੀਆਂ ਹਮੇਸ਼ਾ ਚਾਰ ਦੀਵਾਰੀ ਦੇ ਅੰਦਰ ਅੱਛੀਆਂ ਲੱਗਦੀਆਂ ਨੇ, ਅਤੇ ਸਾਰੀਆਂ ਨੂੰ ਹੇਕ ਬਰਾਬਰ ਰੱਖਣਾ ਚਾਹੀਦਾ ਉਹਨਾਂ 'ਤੇ। ਇਹ ਤੁਸੀਂ ਦੋਵਾਂ ਅਗਰ ਬੇਟੀਆਂ ਦੋ ਹੈ ਤਿੰਨ ਹਨ ਉਹਨਾਂ 'ਤੇ ਤੁਸੀਂ ਇਹ ਜ਼ਰੂਰ ਰੱਖੋ ਕਿ ਸਾਰੀਆਂ ਨੂੰ ਰੱਖੋ ਇਸ ਹੇਕ ਨਜ਼ਾਰੇ 'ਚੋਂ। ਇੱਕ ਨੂੰ ਤੁਸੀਂ ਆਖੋ ਕਿ ਸਾਡੀ ਸਿੱਧੀ ਭੈਣ ਹੈ, ਇੱਕ ਨੂੰ ਤੁਸੀਂ ਇਹ ਆਖੋ, ਅਤੇ ਤੁਸੀਂ ਛੋਟੀਆਂ ਨੂੰ ਬਰਾਵਾ ਦਿੰਦੇ ਹੋ ਉਸ ਚੀਜ਼ ਦਾ, ਅਤੇ ਆਪਣੀ ਅੱਲਾ ਪਾਕ ਸਭ ਦੀਆਂ ਇੱਜ਼ਤ ਸਲਾਮਤ ਰੱਖੇ। ਪਹਿਲੀ ਗੱਲ ਤਾਂ ਇਹ ਕਿ ਜਿਹੜਾ ਸਾਡਾ ਮਾਸ਼ਰਾ ਨਾ, ਸਾਨੂੰ ਹੁਣ ਇਹ ਬਿਲਕੁਲ ਸੋਚ ਖਤਮ ਕਰ ਦੇਣੀ ਚਾਹੀਦੀ ਹੈ ਕਿ ਯਾਰ ਇਹ ਸਾਡੀ ਇੱਜ਼ਤ ਸਾਡੇ ਘਰਾਂ 'ਚ ਲੱਗੇ, ਇਹ ਮੇਰੇ ਚਾਚੇ ਦੇ ਘਰ ਜਾਵੇ ਅਤੇ ਇਹ ਮਾਮੇ ਦੇ ਘਰ ਜਾਵੇ। ਸਭ ਤੋਂ ਪਹਿਲੀ ਗੱਲ ਤਾਂ ਕਿ ਜਦੋਂ ਇੱਕ ਜਵਾਨ ਧੀ ਹੋ ਜਾਂਦੀ ਹੈ ਨਾ, ਅਤੇ ਉਹਦਾ ਸਭ ਤੋਂ ਪਹਿਲੇ ਤੁਹਾਨੂੰ ਚਾਹੀਦਾ ਕਿ 50% ਕੋਈ ਨਾ ਕੋਈ ਜੋ ਉਹਦੀ ਰਾਏ ਲੈ ਕੇ ਅਤੇ ਉਹਦਾ ਉਹਦੇ ਘਰ ਛੱਡਣਾ ਚਾਹੀਦਾ ਇਹ ਦਿਨ ਵੇਖਣ ਤੋਂ ਪਹਿਲੇ। ਅਤੇ ਦੂਸਰੀ ਗੱਲ, ਦੂਆ ਮੈਸੇਜ ਇਹ ਹੈ ਜਿਹੜੇ ਲੈ ਕੇ ਜਾਂਦੇ ਨੇ ਇਸ ਤਰ੍ਹਾਂ ਨਿਕਾਹ ਕਰਦੇ ਨਾ, ਜਿਹੜੀ ਧੀ ਮਾਂ ਪਿਓ ਦੀ ਨਹੀਂ ਬਣਦੀ ਉਹ 9-10 ਮਹੀਨੇ ਮਾਂ ਪੇਟ ਰੱਖਦੀ ਹੈ, ਉਸ ਦੀ ਨਹੀਂ ਬਣਦੀ, ਮਾਂ ਪਿਓ ਦੀ ਵਿਰਾਵਾਂ ਦੀ ਨਹੀਂ ਨਾ ਬਣਦੀ, ਉਹ ਤੁਹਾਡੀ ਵੀ ਨਹੀਂ ਬਣ ਸਕਦੀ, ਕਦੀ ਵੀ ਨਹੀਂ ਬਣ ਸਕਦੀ। ਜਿਹੜਾ ਧੀ ਪੁੱਤਰ ਇਹ ਸੋਚ ਲੈ ਕੇ ਚੱਲੇ ਕਿ ਅਸੀਂ ਮਨ ਮਾਨੀ ਕਰਕੇ ਅਤੇ ਨੱਸ ਕੇ ਅਤੇ ਨਿਕਾਹ ਕਰਨਾ, ਉਹ ਕਦੀ ਕਿਸੇ ਦੇ ਹੋ ਨਹੀਂ ਸਕਦੇ ਮਾਸ਼ਰੇ ਅਤੇ ਨਾ ਇਸ ਜਾਨ ਦੇ ਵਿੱਚ, ਕਿਉਂਕਿ ਉਹਨਾਂ ਸਾਰੇ ਮਾਸ਼ਰੇ ਨੂੰ ਗੰਦਿਆਂ ਕੀਤਾ। ਬਾਕੀ ਜੀ ਇੱਕ ਅਨਾਊਂਸ ਕਰਨੀ ਹੈ ਕਿ ਤੁਹਾਨੂੰ ਜਿਵੇਂ ਕਿ ਪਤਾ ਹੈ ਤੁਹਾਡਾ ਦਿਲ ਬੜਾ ਦਿਲ ਅਜ਼ੀਜ਼ ਇੱਕ ਫਨਕਾਰ ਜੀ ਮਲੰਗੀ, ਉਹਦਾ ਭਾਈ ਫੌਤ ਹੋ ਗਿਆ ਹੈ ਅਤੇ ਉਹ ਕੱਲ੍ਹ ਜੁਮੇਰਾਤ ਹੈ, ਉਸ ਖਤਮ ਕਰਨਾ ਹੈ, ਆਪਣੀ ਬਿਰਾਦਰੀ ਦਾ ਇਕੱਠ ਰੱਖਿਆ ਹੋਇਆ ਹੈ। ਬਿਲਕੁਲ, ਅਤੇ ਜਿਹੜਾ ਵੀ ਕੋਈ ਸਾਡਾ ਫੈਨ ਹੈ ਜਿਹੜਾ ਉਹਦੇ ਅਫਸੋਸ ਕਰਾਉਣਾ ਚਾਹੁੰਦਾ ਹੈ ਜਾਂ ਮਲੰਗੀ ਨੂੰ ਅਫਸੋਸ ਕਰਨਾ ਚਾਹੁੰਦਾ ਹੈ, ਤਾਂ ਬੋਲਾ ਮਲੰਗੀ ਦੇ ਚੈਨਲ ਉਹਦੇ 'ਤੇ ਉਹਦਾ ਨੰਬਰ ਚੱਲ ਹੋਇਆ। ਦੂਸਰਾ ਜੇ ਆਉਣਾ ਚਾਹੁੰਦਾ ਹੈ ਕੱਲ੍ਹ ਜੁਮੇਰਾਤ ਨੂੰ ਆ ਸਕਦਾ ਹੈ, ਉਸ ਤੋਂ ਬਾਅਦ ਜੀ ਉਸ ਸਾਰਾ ਖਤਮ ਕਰ ਦੇਣਾ ਹੈ। ਅਤੇ ਅਸੀਂ ਇਹ ਤੁਹਾਨੂੰ ਆਪਣੇ ਜਿਤਨੇ ਵੀ ਵੇਖਣ ਵਾਲੇ ਵੀਵਾ ਇਹਨਾਂ ਨੂੰ ਇਤਲਾਹ ਦੇ ਰਹੀਆਂ, ਅਤੇ ਸਾਡੇ ਜੀ ਅੱਛੇ ਅੱਛੇ ਸਾਨੂੰ ਕਮੈਂਟਸ ਕੀਤੇ ਕਰੋ, ਹਾਲਾਂਕਿ ਸਾਨੂੰ ਫਰਕ ਨਹੀਂ ਪੈਂਦਾ ਕੋਈ ਬੁਰੇ ਕਮੈਂਟਸ ਕਰਦਾ ਹੈ ਤਾਂ ਉਹ ਉਹਨਾਂ ਦਾ ਆਪਣਾ ਜ਼ਾਇਫ ਹੈ। ਬਾਕੀ ਬਾਈ ਆਮ ਸ਼ੇਰ ਤੁਸੀਂ ਇਹ ਤਾਂ ਸੋਇਆ ਨਾ ਵੱਡੀਆਂ ਦੀ ਗੱਲ ਕਿ ਜਦੋਂ ਤੁਹਾਡੇ ਬਾਰੇ ਕੋਈ ਬੁਰਾਈ ਦੇ ਕਮੈਂਟ ਸਮਝਦੇ ਨੇ, ਕੋਈ ਤੁਹਾਨੂੰ ਬੁਰਾ ਬੁਲਾਉਂਦਾ ਹੈ, ਉਦੋਂ ਤੁਹਾਡੀ ਕਾਮਯਾਬੀ ਦੀ ਸੀਰੀ ਸ਼ੁਰੂ ਹੋ ਜਾਂਦੀ ਹੈ, ਅਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਤੁਸੀਂ ਸਾਰੇ ਬਾਈ ਹੋ, ਅੱਛੇ ਕਮੈਂਟਸ ਕਰੋ ਜਾਂ ਬੁਰੇ ਕਰੋ, ਬਾਕੀ ਵੇਖਣ ਵਾਲਿਆਂ ਨੂੰ ਪਤਾ ਹੈ ਅਸੀਂ ਦੇਵ ਜਾਨ ਲਾ ਕੇ ਸਟੋਰੀਆਂ ਅੱਛੀਆਂ ਕਰਦੇ ਹਾਂ, ਸਾਡੀਆਂ ਦੀਆਂ ਪੈਰਾਂ ਵੇਖਦੇ ਹਾਂ ਸਟੋਰੀਆਂ, ਅਸੀਂ ਉਹ ਸਟੋਰੀਆਂ ਨਹੀਂ ਬਣਦੇ ਜਿਹਦੇ ਵਿੱਚ ਮਸਾਂ ਕਿ ਸਾਡੇ ਕੋਈ ਠਰਕੀ ਬੰਦੇ ਵੇਖੇ, ਨਹੀਂ ਅਸੀਂ ਇੱਕ ਮਾਸ਼ਾ ਦੀ ਸਲਾਹ ਵਾਸਤੇ ਬਣਦੇ ਹਾਂ। ਅਤੇ ਸਾਡੇ ਜੀ ਚੈਨਲਾਂ ਦਾ ਨਾਂ ਅਨਾਊਂਸ ਕਰ ਦਿਓ। ਆਮਿਰ ਜੀ ਬਿਲਕੁਲ ਜੀ, ਤੁਹਾਨੂੰ ਦੱਸਦੇ ਰਹਿੰਦੇ ਜੀ ਹਮੇਸ਼ਾ ਆਪਣੇ ਚੈਨਲਾਂ ਦੇ ਬਾਰੇ ਜੀ, ਮੁਕੱਦਸ ਮਲਿਕ ਓਫੀਸ਼ੀਅਲ, ਜੀਵਨ ਮਲਿੰਗੀ ਓਫੀਸ਼ੀਅਲ, ਅਤੇ ਮੇਰੇ ਭਾਈ ਰਾਣਾ ਵਸੀਮ ਸਾਹਿਬ ਦਾ ਜੀ ਰਾਣਾ ਵਸੀਮ ਓਫੀਸ਼ੀਅਲ, ਅਤੇ ਨਾਦੀਆ ਐਚ ਡੀ ਟੀਵੀ, ਨਾਦੀਆ ਮਲਿਕ ਐਚ ਡੀ ਟੀਵੀ ਜੀ, ਨਾਦੀਆ ਮਲਿਕ ਐਚ ਡੀ ਟੀਵੀ, ਅਤੇ ਜਿਹਦੇ 'ਤੇ ਅਸੀਂ ਵਲੋਗ ਵਿਖਾਉਂਦੇ ਹਾਂ ਜੀ, ਇਹ ਸਾਰੇ ਮਿਲ ਕੇ ਸ਼ੂਟਿੰਗ ਕਿਸ ਤਰ੍ਹਾਂ ਹੋ ਰਹੀ ਹੈ ਉਹ ਹੈ ਜੀ ਮੁਕੱਦਰ ਅਲੀ ਵਲੋਗ। ਇਜਾਜ਼ਤ, ਚਲਦੇ ਚਲਦੇ ਪਾਕਿਸਤਾਨ।